ਗੱਡੀ ਆ ਸਵਿਫਟ ਡਿਜ਼ਾਇਰ। ਇਹਦੇ ਨਾਲ ਟਾਈਮਿੰਗ ਚੈਨ ਵੀ ਬਹੁਤ ਆਵਾਜ਼ ਕਰਦੀ ਆ। ਕਿੰਨੀ ਆਵਾਜ਼ ਆਉਂਦੀ ਆ। ਵੀ ਆਪਾਂ ਟਾਈਮਿੰਗ ਚੈਨ ਬਦਲਣੀ ਆ। ਕਿੰਨੀ ਆਵਾਜ਼ ਕਰੀ ਜਾਂਦੀ ਹੈ। ਚਲੋ ਸਲਾਂਸਰ ਵੀ ਖੋਲ੍ਹਣਾ ਪੈਣਾ। ਆਹ ਪੈਰ ਖੋਲ ਕੇ ਫਿਰ ਆਹ ਚੈਂਬਰ ਖੋਲੂਗਾ। ਆਹ ਖੋਲ ਦਿੰਦੇ। ਖੋਲ ਕੇ ਫਿਰ ਖੋਲਦੇ ਨੇ। ਖੁੱਲ ਗਿਆ। ਟਾਈਮ ਘੱਟ ਹੁੰਦਾ ਟਾਈਮ ਹੁੰਦਾ ਆਹ ਵਿੱਚ ਪਾਸ ਜਾ ਕੇ ਸਪੈਸ਼ਲ ਟੂਲ ਹੁੰਦਾ ਇੱਦਾਂ ਲੱਗ ਜੂਗਾ। ਲੱਗ ਗਿਆ ਇੱਕ ਇੱਧਰ ਹੁੰਦਾ ਇੱਧਰ ਖੋਲ੍ਹਿਆ ਨਹੀਂ ਆਪਾਂ ਇੱਧਰ ਇੱਕ ਹੀ ਲਾਤਾ ਬਹੁਤ ਆ। ਇੱਕ ਥੱਲੇ ਹਲਕੀ ਹੁੰਦੀ ਭਾਈ। ਇੱਕ ਫਰਾਈ ਵੀਲ ਚਾਹ ਲੌਕ ਕੀਤਾ ਵਾ। ਫਰਾਈ ਵੀਲ ਦੇ ਵਿੱਚ ਪੈਣਾ ਹੁੰਦਾ ਵਾ। ਬੋਲਟ ਖੋਲ੍ਹਿਆ ਇਹਦਾ। ਇਹ ਪੁੱਠੀ ਚੁੜੀ ਦਾ ਹੁੰਦਾ। ਚੈਂਬਰ ਖੋਲ੍ਹਣਾ ਆਪਾਂ। ਚੈਂਬਰ ਲਾ ਦਿਆਂਗੇ। ਚੈਂਬਰ ਪੈਰ ਖੋਲ੍ਹਣਾ ਆਪਾਂ ਤੇ ਆਹ ਜੈਕ ਲਾਉਣਾ ਪੈਂਦਾ ਹੁੰਦਾ। ਇੱਥੇ ਜੈਕ ਲਾ ਕੇ ਫਿਰ ਪੈਰ ਖੁੱਲੂਗਾ। ਆਹ ਪੈਰ ਖੋਲ੍ਹਦਾ ਨਾਟ ਖੋਲ੍ਹ ਕੇ ਬੋਟ ਵੀ ਖੁੱਲ੍ਹ ਕੇ ਬਾਹਰ ਕੱਢ ਦਾਂਗੇ ਆਪਾਂ। ਖੁੱਲ੍ਹ ਗਿਆ ਪੈਰ। ਨਾ ਖੋਲ੍ਹ ਦਾਂਗੇ। ਪੈਰ ਆ ਇਹ ਤੇ ਇੰਜਨ ਖੜਾ ਹੁੰਦਾ। ਦੋ ਪੈਰ ਲੱਗਦੇ ਹੁੰਦੇ। ਐਡਜਸਟਰ ਵੀ ਖੋਲ੍ਹਣਾ ਆਪਾਂ। ਹਾਂ ਖੋਲ੍ਹ ਦਿੰਦੇ ਹਾਂ। ਖੋਲ੍ਹ ਗਿਆ। ਵਾਟਰ ਬਾਡੀ ਵੀ ਖੋਲ੍ਹਦੇ ਹਾਂ।
सारा कवर खुलूगा टाइम वाला। कटोरी खुल गई तो बाहर कर लेंगे। खोलेंगे टाइम कवर। बोल्ट सारे खोल देने आप, खोल के टाइमिंग कवर खोल लै जूगा। बोल्ट सारे खुल गए, कवर ला देंगे अपन। खुलेगा कवर। सिरे लग गया वे, बदलनी आप चैन खोल देना। कर ली चैन बाहर अपन। पुरानी तो नवी पानी तो चैन पूरी सफाई हो गई, सारे चंगी तरह साफ करता अपन। पा देंगे टाइमिंग चैन। चैन कर ला देंगे। चैन पैक ला दी, दूजी भी ला देना। बोल्ट टाइट कर देंगे। दूजी भी गार्ड ला देंगे अपन।
ਸਾਈਡ ਲੱਗ ਗਈ। ਐਡਜਸਟਰ ਲਾ ਦਾਂਗੇ ਆਪਾਂ। ਤੇ ਲਾਉਣ ਤੋਂ ਪਹਿਲਾਂ ਇਹ 'ਚ ਪੈਨ ਪਾ ਲੈਣੀ ਹੋਵੇ ਆਹ ਇੱਥੇ ਪਿੱਛੇ ਹੋ ਜਾਂਦਾ ਹੁੰਦਾ, ਇੱਥੇ ਲਾ ਕੇ ਪੈਨ ਪਾ ਕੇ ਫਿਰ ਆਪਾਂ ਨੂੰ ਲਾ ਦੇਣਾ। ਬਹੁਤ ਟਾਈਟ ਹੋ ਗਿਆ ਵੀ, ਆ ਸਾਰੇ ਹੋ ਗਏ ਟਾਈਟ। ਆ ਬਹੁਤ ਟਾਈਟ ਕਰਕੇ ਫਿਰ ਆਪਾਂ ਪੈਨ ਕੱਢ ਦੇਣੀ। ਓਕੇ, ਚੈਨ ਟਾਈਟ ਹੋ ਗਈ। ਓਕੇ ਹੋ ਗਿਆ। ਹੁਣ ਆਪਾਂ ਟਾਈਮਿੰਗ ਕਵਰ ਲਾ ਦੇਵਾਂਗੇ। ਟਾਈਮਿੰਗ ਕਵਰ ਇਹ ਲਾ ਦਿੰਦੇ ਆਪਾਂ। ਇਹ ਬੋਲਟ ਸਾਰੇ ਲਾ ਦੇਵਾਂਗੇ ਆਪਾਂ, ਲਾ ਕੇ ਟਾਈਟ ਕਰ ਦਾਂਗੇ ਬੋਲਟ ਸਾਰੇ ਬੋਲਟ ਟਾਈਟ ਹੋ ਗਏ। ਬੋਲਟ ਲਾ ਦਾਂਗੇ। ਇਹਨੂੰ ਕਰ ਦਾਂਗੇ ਟਾਈਟ ਹੁਣ। ਕੱਟ ਵੀ ਲੱਗ ਗਈ, ਬੋਲਟ ਵੀ ਟਾਈਟ ਕਰਦਾ। ਹੁਣ ਆਪਾਂ ਐਡਜਸਟਰ ਲਾ ਦੇਵਾਂਗੇ। ਇਹ ਵੀ ਨਵਾਂ ਹੀ ਪਾ ਦੇਣਾ ਆਪਾਂ, ਟੁੱਟਿਆ ਹੋਇਆ ਸੀ ਉਹ ਪੁਰਾਣਾ ਸੀਗਾ, ਟੁੱਟ ਗਿਆ ਟੁੱਟਿਆ ਵਿੱਚ, ਨਵਾਂ ਆਪਾਂ ਪਾ ਦੇਣਾ। ਬੈਲਟ ਛੱਡ ਕੇ ਆਹ ਪੈਰ ਲਾ ਦਾਂਗੇ। ਪੈਰ ਪੁਰ ਲੱਗ ਗਿਆ। ਲੱਗ ਗਿਆ। ਹੁਣ ਆਪਾਂ ਚੈਂਬਰ ਲਾ ਦੇਵਾਂਗੇ। ਧੋ ਕੇ ਚੰਗੀ ਤਰ੍ਹਾਂ ਚੈਂਬਰ ਲਾ ਦੇਣਾ। ਓਕੇ, ਗੱਡੀ ਆਪਣੀ ਉਹ ਕੋਲ ਲੱਗ ਗਿਆ। ਹੁਣ ਆਪਾਂ ਕਰਦੇ ਹਾਂ ਸਟਾਰਟ। ਓਕੇ, ਓਕੇ ਸਾਰੀ